ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਪੇਂਡੂ ਨੁਸਖੇ ਦੇ ਵਿੱਚ, ਜਿਸ ਵਿੱਚ ਅਕਸਰ ਆਪਾਂ ਗੱਲਬਾਤ ਕਰਦੇ ਹਾਂ ਪੇਂਡੂ ਤੇ ਦੇਸੀ ਨੁਸਖਿਆਂ ਬਾਰੇ, ਜਿਸ ਨਾਲ ਤੁਸੀਂ ਘਰ ਬੈਠ ਕੇ ਆਪਣੇ ਸਰੀਰ ਦਾ ਖਿਆਲ ਰੱਖ ਸਕਦੇ ਹੋ ਕੁਝ ਦੇਸੀ ਤੇ ਘਰੇਲੂ ਉਪਾਆਂ ਨਾਲ, ਜੇਕਰ ਤੁਸੀਂ ਕੋਈ ਵੀ ਬਿਮਾਰੀ ਤੋਂ ਗ੍ਰਸਤ ਹੋ। ਸੋ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਸਾਡੇ ਚੈਨਲ ਪੇਂਡੂ ਨੁਸਖੇ ਤੇ ਨਵੇਂ ਹੋ ਤਾਂ ਤੁਸੀਂ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਨਾਲ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਕਿ ਤੁਹਾਡੇ ਤੱਕ ਸਾਡੀਆਂ ਨਵੀਆਂ ਵੀਡੀਓਜ਼ ਦਾ ਡੋਜ਼ ਜਾਂ ਨਵੀਂ ਵੀਡੀਓਜ਼ ਦੀ ਅਪਡੇਟ ਨੋਟੀਫਿਕੇਸ਼ਨ ਰਾਹੀਂ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਖੰਘ ਜਾਂ ਕਾਸ ਰੋਗ ਕੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਰੋਗ ਦੇ ਲੱਛਣਾਂ ਦੀ। ਦੋਸਤੋ, ਸੁੱਕੀ ਖੰਘ ਵਿੱਚ ਬਲਗਮ ਨਹੀਂ ਨਿਕਲਦੀ ਹੈ, ਛਾਤੀ ਜਕੜ ਜਾਂਦੀ ਹੈ, ਲੇਕਿਨ ਖੰਘ ਵਿੱਚ ਬਲਗਮ ਆਉਂਦੀ ਹੈ। ਜਿਹੜੀ ਖੰਘ ਅਚਾਨਕ ਦੌਰੇ ਦੇ ਰੂਪ ਵਿੱਚ ਉੱਠਦੀ ਹੈ, ਉਹ ਕਾਲੀ ਖੰਘ ਹੈ। ਇਸ ਵਿੱਚ ਬੇਚੈਨੀ ਹੋ ਜਾਂਦੀ ਹੈ ਤੇ ਖੰਘ ਦੇ ਛਾਤੀ ਵਿੱਚ ਦਰਦ ਹੋਣ ਲੱਗਦਾ ਹੈ। ਸੋ ਦੋਸਤੋ, ਇਸ ਰੋਗ ਦੇ ਘਰੇਲੂ ਇਲਾਜ ਕੀ ਨੇ? 1 ਚਮਚ ਅਦਰਕ ਦੇ ਰਸ ਵਿੱਚ ਸਭ ਤੋਂ ਪਹਿਲਾਂ ਥੋੜਾ ਜਿਹਾ ਸ਼ਹਿਦ ਮਿਲਾ ਕੇ ਚੱਟੋ ਤੇ ਇਹ ਖੰਘ ਦੀ ਪੁਰਾਣੀ ਤੇ ਪ੍ਰਸਿੱਧ ਘਰੇਲੂ ਦਵਾਈ ਹੈ। ਅਗਲੀ ਹੈ ਕਿ ਸੁੱਕੀ ਖੰਘ ਨੂੰ ਦੂਰ ਕਰਨ ਲਈ ਹਰੇ ਪਾਨ ਦੇ ਪੱਤੇ ਤੇ 2 ਚੁਟਕੀ ਅਜਵਾਇਣ ਰੱਖ ਕੇ ਪਾਨ ਨੂੰ ਚਬਾਓ, ਰਸ ਹੌਲੀ-ਹੌਲੀ ਗਲੇ ਦੇ ਹੇਠਾਂ ਉਤਾਰਦੇ ਜਾਓ। ਉਸ ਤੋਂ ਅਗਲਾ ਹੈ ਕਿ ਬਲਗਮ ਵਾਲੀ ਖੰਘ ਲਈ ਅੱਧਾ ਚਮਚ ਇਲਾਇਚੀ ਦਾ ਚੂਰਨ ਤੇ ਅੱਧਾ ਚਮਚ ਸੁੰਢ ਦਾ ਚੂਰਨ ਲੈ ਕੇ ਸ਼ਹਿਦ ਵਿੱਚ ਮਿਲਾ ਕੇ ਦਿਨ ਵਿੱਚ 3 ਤੋਂ 4 ਵਾਰ ਇਸਤੇਮਾਲ ਕਰੋ। ਚੌਥਾ, ਪਾਨ ਦਾ ਰਸ ਅੱਧਾ ਚਮਚ ਲਓ, ਉਸ ਵਿੱਚ 1 ਚਮਚ ਸ਼ਹਿਦ ਮਿਲਾ ਕੇ ਹੌਲੀ-ਹੌਲੀ ਚੱਟੋ। ਅਗਲਾ ਕਿ 3 ਤੋਂ 4 ਮੁਨੱਕੇ ਲੈ ਕੇ ਉਸਦੇ ਬੀਜ ਕੱਢ ਲਓ ਤੇ ਤਵੇ ਤੇ ਭੁੰਨ ਲਓ, ਫਿਰ ਉਸ ਨੂੰ ਕਾਲੀ ਮਿਰਚ ਦਾ ਚੂਰਨ ਮਿਲਾ ਕੇ ਖਾਓ। ਫਿਰ ਆਉਂਦੀ ਹੈ ਵਾਰੀ ਜੀ ਕਾਲੀ ਮਿਰਚ ਦੀ, ਜਿਸ ਦਾ ਚੂਰਨ 1 ਚੁਟਕੀ, ਪੀਸੀ ਹੋਈ ਮਿਸ਼ਰੀ ਅੱਧਾ ਚਮਚ ਤੇ ਇਹਨਾਂ ਦੋਵਾਂ ਨੂੰ ਮਿਲਾ ਕੇ ਅੱਧੇ ਚਮਚ ਦੇਸੀ ਘਿਓ ਨਾਲ ਇਸਤੇਮਾਲ ਕਰੋ। ਫਿਰ 4 ਤੋਂ 5 ਕਾਲੀਆਂ ਮਿਰਚਾਂ, 1 ਚਮਚ ਅਦਰਕ ਦਾ ਗੁੱਦਾ, ਤੁਲਸੀ ਦੇ 4 ਤੋਂ 5 ਪੱਤੇ ਤੇ 2 ਲੌਂਗ। ਇਸ ਨੂੰ 1 ਕੱਪ ਪਾਣੀ ਚ ਉਬਾਲ ਕੇ ਕਾੜਾ ਤਿਆਰ ਕਰੋ। ਉਸ ਵਿੱਚ ਥੋੜੀ ਜਿੰਨੀ ਖੰਡ ਜਾਂ ਮਿਸ਼ਰੀ ਪਾ ਕੇ ਸਵੇਰ ਸ਼ਾਮ ਪੀਓ ਤੇ ਕਾੜੇ ਅਕਸਰ ਵੈਸੇ ਵੀ ਗਲੇ ਵਾਸਤੇ ਬਹੁਤ ਵਧੀਆ ਹੁੰਦੇ ਨੇ। ਸੋ ਅਗਲਾ ਹੈ ਕਿ ਅੱਧਾ ਚਮਚ ਹਲਦੀ ਨੂੰ ਸ਼ਹਿਦ ਚ ਮਿਲਾ ਕੇ ਇਸਤੇਮਾਲ ਕਰੋ। ਇਹ ਹਰ ਤਰ੍ਹਾਂ ਦੀ ਖੰਘ ਨੂੰ ਦੂਰ ਕਰਨ ਵਾਲੀ ਦਵਾਈ ਹੈ। ਫਿਰ ਆਉਂਦੀ ਹੈ ਵਾਰੀ ਜੀ ਪੀਸੀ ਹੋਈ 1 ਚੁਟਕੀ ਕਾਲੀ ਮਿਰਚ, ਗੁੜ ਨਾਲ ਵੀ ਖਾ ਸਕਦੇ ਹੋ। ਇਸ ਤੋਂ ਇਲਾਵਾ 100 ਗ੍ਰਾਮ ਪਾਣੀ ਵਿੱਚ ਥੋੜੇ ਜਿਹੇ ਮੌਲਗਰੀ ਦੇ ਫੁੱਲ ਭਿਓ ਦਿਓ ਤੇ ਸਵੇਰ ਦੇ ਸਮੇਂ ਉਬਾਲ ਕੇ ਇਸ ਨੂੰ ਪੀ ਜਾਓ, ਜੋ ਕਿ ਸੁੱਕੀ ਖੰਘ ਲਈ ਇੱਕ ਰਾਮਬਾਣ ਦਵਾਈ ਹੈ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਤੁਹਾਨੂੰ ਬਹੁਤ ਵਧੀਆ ਲੱਗੀ ਹੋਵੇਗੀ, ਤੇ ਜੇਕਰ ਹਾਂ ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਬੈਲ ਆਈਕਨ ਦਬਾ ਲਿਓ। ਨਾਲ ਹੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ ਆਪਣੇ ਰਿਸ਼ਤੇਦਾਰਾਂ, ਕਰੀਬੀਆਂ ਦੇ ਨਾਲ ਸੋਸ਼ਲ ਮੀਡੀਆ ਦੇ ਕਿਸੇ ਵੀ ਮਾਧਿਅਮ ਰਾਹੀਂ, ਤਾਂ ਕਿ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚੇ ਤੇ ਉਹ ਵੀ ਇਹਨਾਂ ਸਾਰੇ ਘਰੇਲੂ ਉਪਾਆਂ ਦਾ ਲਾਭ ਲੈ ਸਕਣ। ਸੋ ਅਗਲੀ ਵਾਰ ਫਿਰ ਲੈ ਕੇ ਹਾਜ਼ਰ ਹੋਵਾਂਗੇ ਇੱਕ ਨਵੀਂ ਵੀਡੀਓ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।